वेलकम टू अनदर ब्लॉग। शाह साहब ਕੀ ਹਾਲ ਚਾਲ ਹੈ। तो दोस्तों ਕੀ ਹਾਲ ਚਾਲ ਹੈ। ਉਮੀਦ ਕਰਦਾ ਸਭ ਦੋਸਤ ਖੈਰੀਅਤ ਨਾਲ ਹੋਣਗੇ। ਸਾਡਾ ਕੱਲ ਵਾਲਾ ਵਲੌਗ ਜਿਹੜਾ ਹੈ ਸੀਗਾ ਮਤਲਬ ਕਿ ਉਹਦੇ 'ਚ ਜਿਹੜਾ ਅਸੀਂ ਕੰਟੈਂਟ ਯੂਜ਼ ਕੀਤਾ ਸੀ ਸ਼ਾਹ ਸਾਹਿਬ ਦਾ ਆਈਡੀਆ ਸੀਗਾ ਤੇ ਉਮੀਦ ਕਰਦਾ ਦੋਸਤਾਂ ਨੂੰ ਅੱਛਾ ਲੱਗਿਆ ਹੋਇਆ। ਕਾਫੀ ਅੱਛਾ ਮਤਲਬ ਕਿ ਫਨੀ ਸੀਗਾ ਕਨਸੈਪਟ ਜਿਹਾ ਤੇ ਅੱਜ ਅਸੀਂ ਤੁਹਾਨੂੰ ਨਵੇਂ ਕਨਸੈਪਟ ਨਾਲ ਨਵੇਂ ਕੰਟੈਂਟ ਨਾਲ ਮਿਲਾਂਗੇ। ਕਿਉਂ ਸ਼ਾਹਦ ਭਾਈ ਜਾਨ? हाँ कंटेंट ही पर मतलब कि थोड़ा है ना ਥੋੜੀ ਚੇਂਜਿੰਗ ਹੋਏਗੀ ਮਤਲਬ ਕਿ ਅੱਛਾ ਉਹਦੇ ਤੋਂ ਵੀ ਮਿਲੇਗਾ ਤੇ ਤੁਸੀਂ ਲਾਜ਼ਮੀ ਹੁਣ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਕਰ ਦਿਆ ਕਰੋ। ਸ਼ਾਹਦ ਇਹਨਾਂ ਨੂੰ ਕਹੋ ਸਬਸਕ੍ਰਾਈਬ ਕਰਨ ਯਾਰ। करते यार। ओके भाई ਇਹਨੂੰ ਕੀ ਹੋ ਗਿਆ? ਮਤਲਬ ਕੋ ਲੈ ਕੇ ਜਾਣੀ ਪੈਣੀ ਬਾਬਾ ਜੀ। ਥਕਾਤ ਆ ਬਾਬਾ ਜੀ ਇੰਨੇ ਅੱਜ। हेलो हाँ जी उस्ताद जी। उस्ताद जी हो जाएगा मसला ही कोई नहीं, ले आओ तुसी, कोई रौला नहीं, ले आओ। ਸਾਜ ਜੀ अस्सलाम वालेकुम। वालेकुम सलाम। ਯਾਰ ਉਹਨੂੰ ਪਤਾ ਨਹੀਂ ਕੀ ਹੋ ਗਿਆ ਯਾਰ ਪਿੱਛੇ ਹੀ ਥੋੜਾ ਉਹਨੂੰ ਪਤਾ ਨਹੀਂ ਕੀ ਹੋ ਗਿਆ ਕੱਲ की गल उस्ताद जी हो जाती सही हुणे सही हो जाती। मोटे मोटरसाइकिल स्टैंड ते ला पुत्र ओए, चेक करिए की होया मोटरसाइकिल नूं। ओए होए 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 उस्ताद जी गल तां सुनियो। उस्ताद जी ओ इंदा ते इंजन ही बैठा होया उस्ताद जी, ते खराब होया पिया सारा इंजन। ਭਾਈ ਕਿੰਨਾ ਕੁ ਖਰਚਾ ਆਏਗਾ ਇਹਦੇ ਤੇ? ओ यार खर्चा तो छड्ड दे, कर लांगे ਆਪਾਂ खर्चा फिर की है हो ਨਹੀਂ ਫਿਰ ਵੀ ਕਿੰਨਾ ਕੁ ਆਏਗਾ? ओ कोई बता नहीं स्टार्ट हो जाएगा। मोटे ला ओए। ਚਲੋ ਠੀਕ ਆ ਹੁਣ ਮੈਂ ਫਿਰ ਬਾਅਦ ਚ ਆਵਾਂ। हाँ जी उस्ताद जी ले लियो, घंटे तक ले लियो, घंटे डेढ़ च हो जाएगी। ਭਾਈ ਜ਼ਲੀਲ ਕਰਾਤਾ ਅੱਜ ਮੋਟਰਸਾਈਕਲ ਮੈਨੂੰ। ਆਦੇ ਨੇ ਸਾਜ ਜੀ ਹੋ ਗਈ ਮੋਟਰਸਾਈਕਲ। हाँ जी भाजी हो गई, बड़ी देर ना लाती यार तुसी आने लगे। ਅੱਛਾ और ਸਾਜ ਜੀ ਕਿੰਨਾ ਬਿੱਲ ਹੋ ਗਿਆ? छोटे बिल आप उतरे ले आओ जी, बिल आ गया उस्ताद जी। उस्ताद जी बिल सिर्फ ਤੁਹਾਡਾ 3000 ਹੋਇਆ ਜੀ। हैं जी चाह पीनी चाह? नहीं जा मोटे चावल नहीं पीनी? चलो रहन दो मोटे। ਸਾਜ ਜੀ जी जी ਜਾਣਕਾਰੀ ਵੀ ਨਹੀਂ ਸਹੀ ਹੈਗੀ। मैं उस्ताद जी ਤੁਹਾਨੂੰ ਕਿਹਾ ਤੇ ਸੀ ਨਾ ਗਾੜੀ ਸੈੱਟ ਪੈਣ ਵਾਲਾ ਵਾ, ਗਾੜੀ ਸੈੱਟ ਪਵਾਉਂਦਾ। ਯਾਰ ਆ ਫਿਰ ਖਰਾਬ ਹੋ ਗਈ ਯਾਰ ਕੈਸੀ ਗੱਲ ਆ? ਸਾਜ ਜੀ ਆ ਫਿਰ ਖਰਾਬ ਹੋ ਗਈ ਹੈ ਯਾਰ ਚੱਲਦੀ ਨਹੀਂ ਪਈ ਕੀ ਕਿੱਕਾ ਮਾਰ ਮਾਰ ਰਹਿ ਗਿਆ ਮੈਂ। चलो मैं आया 2 मिनट से आया उस्ताद जी। A few moments later. हाँ जी उस्ताद जी आ गया, बस रास्ते च 2 मिनटां च आ गया ਤੁਹਾਡੇ ਕੋਲ, आ गया बस आ गया। A few minutes later. ਓ ਯਾਰ ਸਾਦ ਆਇਆ ਯਾਰ ਮੈਂ ਬਹਿ ਥੱਕ ਗਿਆ ਯਾਰ। 3 days later. ਕਿੱਥੇ ਹੋ ਤੁਸੀਂ? ਆ ਗਿਆ ਬਾਹਰ ਆ ਗਿਆ ਤੁਹਾਡੇ। ਬਾਬਾ ਜੀ ਅੱਜ ਨਜ਼ਰ ਆਇਆ ਵੇ। It's the motherfucking Eagle Double G. Snoop Dogg.